ਇਸ ਤੋਂ ਬਾਅਦ ਮੈਂ ਜਿਸ ਸ਼ਾਇਰ ਨੂੰ ਬੁਲਾਣ ਲੱਗਾ ਉਹਦੇ ਨਾਵੇਂ ਬੁੱਲੇ ਸ਼ਾਹ ਦੇ ਮਸਰੇ ਕਿ ਜਾ ਮੈਂ ਸਬਕ ਇਸ਼ਕ ਦਾ ਪੜਿਆ ਮਸਜਦ ਕੋਲੋਂ ਜੂੜਾ ਡਰਿਆ ਪੁੱਛ ਪੁੱਛ ਠਾਕਰ ਦੁਆਰੇ ਵੜਿਆ ਜਿੱਥੇ ਵੱਜਦੇ ਨਾਦ ਹਜ਼ਾਰ ਇਸ਼ਕ ਦੀ ਨਵੀਂ ਹੋ ਨਵੀਂ ਵਾਹ ਉਹ ਸਾਡਾ ਆਸ਼ਿਕ ਹੈ ਹਰਦਮ ਨਵਾਂ ਇਸ਼ਕ ਰਚਾਂਦਾ ਤੇ ਉਹਨੂੰ ਨਿਭਾਂਦਾ ਹੈ ਤੇ ਮੈਂ ਜਿਹਨੂੰ ਬੁਲਾਣ ਲੱਗਾ ਉਹਦੇ ਸਦਕੇ ਇਹ ਮਹਿਫਲ ਸੱਜੀ ਸਾਡੀ ਸਾਡਾ ਸੋਹਣਾ ਮਿੱਤਰ ਪਿਆਰਾ ਸਾਡਾ ਯਾਰ जनाब 자히드 بشیر جانی 자히드 بشیر جی استاد جی ਤੁਹਾਡੀ اجازت ਨਾਲ اور زندگی ਦਾ ਸਭ ਤੋਂ ਖੁਸ਼ਗਵਾਰ ਦਿਨ شاعری ਵਾਈ ਦੀ ਵਿੱਚ ਸਭ ਸਭ ਤੋਂ ਪਿਆਰਾ ਸੋਹਣਾ ਦਿਨ ਜਿਹੜਾ ਅੱਜ ਦਾ ਹੈ ਤੁਹਾਡੇ ਸਾਹਮਣੇ ਸ਼ੇਰ ਸੁਣਾਉਂਦਾ ਪਿਆਰ ਤੇ ਲਾਨਤ ਪੈਂਦੀ ਨਾਲੇ ਮੇਰੇ ਤੇ ਪਿਆਰ ਤੇ ਲਾਨਤ ਪੈਂਦੀ ਨਾਲੇ ਮੇਰੇ ਤੇ ਜੇ ਅੱਜ ਇੱਕ ਵੀ ਗੱਲ ਆ ਜਾਂਦੀ ਤੇਰੇ ਤੇ ਜੇ ਅੱਜ ਇੱਕ ਵੀ ਗੱਲ ਆ ਜਾਂਦੀ ਤੇਰੇ ਤੇ ਰੂਹਾਂ ਕੱਢਣ ਵਾਲਿਆ ਮੇਰੀ ਹਾਲਤ ਵੇਖ ਰੂਹਾਂ ਕੱਢਣ ਵਾਲਿਆ ਮੇਰੀ ਹਾਲਤ ਵੇਖ ਮੈਨੂੰ ਵੀ ਤੂੰ ਲੈ ਜਾ ਅਗਲੇ ਫੇਰੇ ਤੇ ਰੂਹਾ ਕੱਢਣ ਵਾਲਿਆ ਮੇਰੀ ਹਾਲਤ ਵੇਖ ਮੈਨੂੰ ਵੀ ਤੂੰ ਲੈ ਜਾ ਅਗਲੇ ਫੇਰੇ ਤੇ ਔਰ ਰਾਤੀ ਦੀਵਾ ਬਲਿਆ ਨਹੀਂ ਉਹ ਹੱਸਿਆ ਸੀ ਰਾਤੀ ਦੀਵਾ ਬਲਿਆ ਨਹੀਂ ਉਹ ਹੱਸਿਆ ਸੀ ਪੁੱਛ ਨਾ ਰਾਤੀ ਨੇਰ ਪਿਆ ਜੋ ਨੇਰੇ ਤੇ ਰੂਹਾ ਕੱਢਣ ਵਾਲਿਆ ਮੇਰੀ ਹਾਲਤ ਵੇਖ ਮੈਨੂੰ ਵੀ ਤੂੰ ਲੈ ਜਾ ਅਗਲੇ ਫੇਰੇ ਤੇ ਔਰ ਮੈਂ ਤੱਕੇ ਦੀ ਮਾਫੀ ਮੰਗਦਾ ਜ਼ਾਲਮ ਤੋਂ ਮੈਂ ਤੱਕੇ ਦੀ ਮਾਫੀ ਮੰਗਦਾ ਜ਼ਾਲਮ ਤੋਂ ਮਾਰ ਦਿਆਂਗਾ ਉਹਨੂੰ ਉਹਦੇ ਡੇਰੇ ਤੇ ਮੈਂ ਤੱਕੇ ਦੀ ਮਾਫੀ ਮੰਗਦਾ ਜ਼ਾਲਮ ਤੋਂ ਮਾਰ ਦਿਆਂਗਾ ਉਹਨੂੰ ਉਹਦੇ ਡੇਰੇ ਤੇ ਜ਼ਾਹਿਦ ਹੋਣੋਂ ਕਪੜੇ ਸਾਦਾ ਪਾਉਂਦੀ ਏ ਜ਼ਾਹਿਦ ਜ਼ਾਹਿਦ ਹੋਨੋ ਕਪੜੇ ਸਾਦਾ ਪਾੰਦੀ ਏ ਫੁੱਲ ਨਹੀਂ ਚੰਗੇ ਲੱਗਦੇ ਉਹਨੂੰ ਘੇਰੇ ਤੇ ਬਹੁਤ ਚੰਗਾ ਜ਼ਾਹਿਦ ਹੋਨੋ ਕਪੜੇ ਸਾਦਾ ਪਾੰਦੀ ਏ ਫੁੱਲ ਨਹੀਂ ਚੰਗੇ ਲੱਗਦੇ ਉਹਨੂੰ ਘੇਰੇ ਤੇ ਪੰਜਾਬੀ ਦੇ ਹੋਰ ਆਖਿਰ ਚ ਦੋ ਤਿੰਨ ਸ਼ੇਰ ਕੇ ਜੋ ਕੋਈ ਜੋ ਕੋਈ ਹੋਵੇ ਇਸ਼ਕ 'ਚ ੱਟਕੇ ਲੱਗਦੇ ਨੇ ਜੋ ਕੋਈ ਹੋਵੇ ਇਸ਼ਕ 'ਚ ੱਟਕੇ ਲੱਗਦੇ ਨੇ ਚੰਗੇ ਬਾਲਰ ਨੂੰ ਵੀ ਛੱਕੇ ਲੱਗਦੇ ਨੇ ਜੋ ਕੋਈ ਹੋਵੇ ਇਸ਼ਕ 'ਚ ਧੱਕੇ ਲੱਗਦੇ ਨੇ ਚੰਗੇ ਬਾਲਰ ਨੂੰ ਵੀ ਛੱਕੇ ਲੱਗਦੇ ਨੇ ਉਹਨੇ ਮੈਨੂੰ ਡੱਬੀ ਤੋਹਫ਼ਾ ਦਿੱਤੀ ਏ ਉਹਨੇ ਮੈਨੂੰ ਡੱਬੀ ਤੋਹਫ਼ਾ ਦਿੱਤੀ ਏ ਮੈਨੂੰ ਸਾਰੇ ਸਿਗਰਟ ਪੱਕੇ ਲੱਗਦੇ ਨੇ ਬਹੁਤ ਸ਼ੁਕਰੀਆ ਉਨੇ ਉਨੇ ਮੈਨੂੰ ਡੱਬੀ ਤੋਹਫਾ ਦਿੱਤੀ ਏ ਉਹਨੇ ਮੈਨੂੰ ਡੱਬੀ ਤੋਹਫਾ ਦਿੱਤੀ ਏ ਉਹਨੇ ਮੈਨੂੰ ਡੱਬੀ ਤੋਹਫਾ ਦਿੱਤੀ ਏ ਮੈਨੂੰ ਸਾਰੇ ਸਿਗਰਟ ਪੱਕੇ ਲੱਗਦੇ ਨੇ ਤੇਥੋਂ ਮੇਰੇ ਹੰਝੂ ਰੋਕੇ ਨਹੀਂ ਜਾਣੇ ਤੇਥੋਂ ਮੇਰੇ ਹੰਝੂ ਰੋਕੇ ਨਹੀਂ ਜਾਣੇ ਦਰਿਆਵਾਂ ਨੂੰ ਕਿੱਥੋਂ ਢੱਕੇ ਲੱਗਦੇ ਨੇ ਦਰਿਆਵਾਂ ਨੂੰ ਕਿੱਥੋਂ ਢੱਕੇ ਲੱਗਦੇ ਨੇ ਬਹੁਤ ਸ਼ੁਕਰੀਆ